ਦੂਜੇ ਪਾਸੇ ਭਲੇ ਹੀ ਰਾਜਕੁਮਾਰ ਵੇਰਕਾ ਕਾਨੂੰਨ ਵਿਵਸਥਾ ਨੂੰ ਦਰੁਸਤ ਤੇ ਅਪਰਾਧੀਆਂ ਤੇ ਲਗਾਮ ਲਾਉਣ ਦਾ ਦਾਅਵਾ ਕਰ ਰਹੇ ਹਨ ਪਰ ਮਲੋੜ ਦੇ ਵਿੱਚ ਦਿਨ ਦਹਾੜੇ ਕਾਰ ਚੋਰੀ ਦੀ ਘਟਨਾ ਨੇ ਕੈਪਟਨ ਸਰਕਾਰ ਤੇ ਸਵਾਲ ਖੜੇ ਕਰ ਦਿੱਤੇ ਨੇ। ਮੁਕਤਸਰ ਜ਼ਿਲ੍ਹੇ ਦੇ ਮਲੋੜ 'ਚ ਦਿਨ ਦਿਹਾੜੇ ਸ਼ਹਿਰੀ ਬਾਜ਼ਾਰ ਕਾਰ ਚੋਰੀ ਦੀ ਇਸ ਘਟਨਾ ਨੇ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਫਿਰ ਤੋਂ ਸਵਾਲ ਖੜੇ ਕਰ ਦਿੱਤੇ ਨੇ। ਮਾਰਕੀਟ 'ਚ ਖੜੀ ਇਸ ਕਾਰ ਨੂੰ ਹਥਿਆਰਾਂ ਦੇ ਜ਼ੋਰ ਤੇ ਤਿੰਨ ਨੌਜਵਾਨ ਖੋ ਕੇ ਫਰਾਰ ਹੋ ਗਏ। ਮਲੋੜ ਦੇ ਹੀ ਰਹਿਣ ਵਾਲੇ ਸੁਰਿੰਦਰਪਾਲ ਇਸ ਸਵੀਟ ਸ਼ਾਪ ਤੋਂ ਮਠਿਆਈ ਲੈਣ ਆਏ ਸੀ ਪਰ ਜਿਵੇਂ ਹੀ ਉਹ ਆਪਣੀ ਕਾਰ ਵੱਲ ਵਾਪਸ ਪਰਤੇ ਤਾਂ ਤਿੰਨ ਨੌਜਵਾਨਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਕਣਪੱਟੀ ਤੇ ਬੰਦੂਕ ਤਾਣ ਦਿੱਤੀ। ਤਕਰੀਬਨ ਆਰਤੀ ਸਵੀਟ ਹਾਊਸ ਤੇ ਸੀਗਾ, ਉੱਥੋਂ ਮੈਂ ਇੱਕ ਮਠਿਆਈ ਦਾ ਡੱਬਾ ਲੈ ਕੇ ਜਦੋਂ ਨਿਕਲਿਆ ਤੇ ਕਾਰ 'ਚ ਬਹਿਣ ਹੀ ਲੱਗਦਾ ਸੀ, ਰਿਮੋਟ ਤੇ ਬਾਰੀ ਖੁੱਲੀ ਹੈ ਤੇ ਦੂਜੀ ਬਾਰੀ ਤੇ ਆ ਕੇ ਇੱਕ ਮੁੰਡਾ ਬਹਿ ਗਿਆ ਖੋਲ ਕੇ। ਜਦੋਂ ਮੈਂ ਬਹਿਣ ਲੱਗਿਆ ਤੇ ਮੇਰੇ ਪਿਸਟਲ ਲਾ ਲਿਆ ਉਹਨਾਂ ਨੇ, ਆਂਦੇ ਚਾਬੀ ਦੇ ਦੇ ਤੇ ਮੈਂ ਵਿੱਚੋਂ ਬਾਹਰ ਨੂੰ ਨਿਕਲ ਲੱਗਿਆ ਤੇ ਇੱਕ ਨੇ ਆ ਕੇ ਮੈਨੂੰ ਪਿੱਛੋਂ ਫੜ ਲਿਆ ਤੇ ਇੱਕ ਨੇ ਧੱਕਾ ਮਾਰਿਆ ਤੇ ਮੁੜ ਕੇ ਜਦੋਂ ਪਿਸਟਲ ਮੈਂ ਕਿਹਾ ਗੋਲੀ ਨਾ ਮਾਰ ਦੇਣ, ਮੈਂ ਚਾਬੀ ਛੱਡ। ਕਾਰ ਚੋਰੀ ਦੀ ਇਹ ਪੂਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਫਿਲਹਾਲ ਪੁਲਿਸ ਇਹਨਾਂ ਤਸਵੀਰਾਂ ਦੇ ਰਾਹੀਂ ਮੁਲਜ਼ਮਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ। ਸੀਸੀਟੀਵੀ ਫੁਟੇਜ ਦੇ ਵਿੱਚ ਸਾਰੀ ਘਟਨਾ ਜਿਹੜੀ ਹੈਗੀ ਹੈ ਇਹ ਕੈਦ ਹੋਈ ਹੈ। ਕਾਫੀ ਸਾਡੇ ਕੋਲ ਕਲਿਊਜ਼ ਹੈਗੇ ਆ, ਉਹਦੇ ਮਗਰ ਅਸੀਂ ਮਿਹਨਤ ਕਰ ਰਹੇ ਹਾਂ, ਡੈਫੀਨਿਟਲੀ ਅਸੀਂ ਜਿਹੜੇ ਦੋਸ਼ੀ ਹੈਗੇ ਛੇਤੀ ਉਹਨਾਂ ਨੂੰ ਫੜਾਂਗੇ। ਦਿਨ ਦੀ ਰੋਸ਼ਨੀ 'ਚ ਹੋਈ ਇਸ ਚੋਰੀ ਦੀ ਘਟਨਾ ਨੇ ਕਈ ਸਵਾਲ ਖੜੇ ਕਰ ਦਿੱਤੇ ਨੇ। ਸੂਬਾ ਸਰਕਾਰ ਕਾਨੂੰਨ ਵਿਵਸਥਾ ਨੂੰ ਸੁਧਾਰਨ, ਬਦਮਾਸ਼ਾਂ ਤੇ ਗੈਂਗਸਟਰਾਂ ਤੇ ਲਗਾਮ ਕੱਸਣ, ਲੁੱਟ ਚੋਰੀ ਤੇ ਕਤਲ ਜਿਹੀਆਂ ਵਾਰਦਾਤਾਂ ਨੂੰ ਰੋਕਣ ਦੇ ਦਾਅਵੇ ਤਾਂ ਕਰਦੀ ਹੈ ਪਰ ਅਜਿਹੀਆਂ ਘਟਨਾਵਾਂ ਸਰਕਾਰ ਦੇ ਦਾਅਵਿਆਂ ਦੀ ਹਵਾ ਕੱਢ ਰਹੀਆਂ ਨੇ। ਮੁਕਤਸਰ ਤੋਂ ਜਸਵਿੰਦਰ ਬੱਬਰ ਦੇ ਨਾਲ ਬਿਊਰੋ ਰਿਪੋਰਟ, ਜ਼ੀ ਮੀਡੀਆ।